ਆਪਾਂ ਦੇਖਦੇ ਹਾਂ ਨਾ ਕਿ ਕਿਸੇ ਦੇ ਕੋਈ ਜੰਮੇ, ਕਿਸੇ ਦਾ ਵਿਆਹ ਹੋਵੇ ਤਾਂ ਕੋਈ ਮਰੇ। ਬਾਬਾ ਜੀ ਆਉਂਦੇ ਆ, ਕੀ ਪੜ੍ਹਦੇ ਆ? ਖੁਸ਼ੀ 'ਚ ਪੜ੍ਹਦੇ ਆ, ਕਿਸੇ ਦੇ ਮਰੇ 'ਤੇ ਵੀ। ਆਨੰਦ ਪਿਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ। ਆਨੰਦ ਪਿਆ ਮੇਰੀ ਮਾਏ, ਬਾਣੀ ਬਾਬੇ ਦੀ ਕਹਿੰਦੀ ਵੀ ਆਨੰਦ ਆ ਗਿਆ, ਗੁਰੂ ਪਾਲਿਆ, ਖੇੜਾ ਹੈ ਅੰਦਰ, ਖੁਸ਼ੀ ਹੈ। ਅਤੇ ਇੱਥੇ ਬਾਹਰ ਕਿਸੇ ਦੇ ਮਰਿਆ ਵਿਆ ਕੋਈ, ਹੁਣ ਇਹ ਤਾਂ ਨਹੀਂ ਕਹਿ ਸਕਦਾ ਨਾ ਵੀ ਗੁਰੂ ਗੁਰੂ ਝੂਠਾ ਹੈ। ਉਹ ਤਾਂ ਐਨ ਦੇਸੀ ਘਿਓ ਵਾਂਗੂ ਇੱਕ ਨੰਬਰ ਦਾ ਮਾਹੌਲ ਹੈ। ਇਹ ਮੇਰੀ ਬੇਸਮਝੀ ਆ ਵੀ ਜਦੋਂ ਕੋਈ ਜੰਮਦਾ ਹੈ, ਕੋਈ ਮਰਦਾ ਹੈ, ਉਹੀ ਪੂਛ ਨੂੰ ਅੱਗ ਲਾ ਲੈਣਾ। ਕੁੜੀ ਦਾ ਵਿਆਹ 50 ਲੱਖ ਲਾਵਾਂਗੇ ਪਿੰਡ ਵਾਲੇ, ਮੁੰਡੇ ਦਾ ਵਿਆਹ ਕੰਜਰਖਾਨਾ ਕਰਾਂਗੇ। ਬਜ਼ੁਰਗ ਸਾਡਾ 100 ਸਾਲ ਦਾ ਹੋ ਕੇ ਪੂਰਾ ਹੋਇਆ, ਬਜ਼ੁਰਗ ਵੱਡਾ ਕਰਾਂਗੇ, ਮਟਰ ਪਨੀਰ ਬਣਾਵਾਂਗੇ। ਇਹ ਕਿਹਨੇ ਆਖਿਆ? ਇਹਨੂੰ ਕਹਿੰਦੇ ਆ ਆਪਦਾ ਜਲੂਸ ਆਪ ਕੱਢ ਕੇ ਤੇ ਫਿਰ ਕਿਸੇ ਹੋਰ ਦੇ ਮੋਢੇ ਤੇ ਰੱਖ ਕੇ ਚਲਾਉਣੀ, ਮਾਹੌਲ ਨਹੀਂ ਠੀਕ ਜੀ। ਆਉਣ ਦਿਓ ਨਵੰਬਰ, ਤੁਹਾਡੀ ਪੂਛ ਨੂੰ ਅੱਗ ਲੱਗੀ ਮੈਂ ਦਿਖਾਊ ਵੀ ਮੁੰਡੇ ਦਾ ਵਿਆਹ ਪੂਰਾ ਕੰਜਰਖਾਨਾ ਕਰਾਂਗੇ। ਮਾਰਚ 'ਚ ਫਿਰ ਲੱਗ ਜਾਓ, ਸਰਕਾਰਾਂ ਨਹੀਂ ਕੁਛ ਕਰ ਰਹੀਆਂ। ਅਸੀਂ ਜਿਹੜਾ ਚੰਦ ਚੜਾਉਣੇ ਆ, ਮੈਂ ਤਾਂ ਐਂ ਕਹਿੰਦਾ ਸਾਡੇ ਵਰਗਿਆਂ ਨੂੰ ਵੀ ਬੁਲਾਉਣੋ ਹਟ ਜਾਓ, ਸਾਡੇ ਵਰਗਿਆਂ ਨੂੰ ਵੀ ਬੁਲਾਉਣੋ ਹਟ ਜਾਓ, ਇਕੱਲਾ ਸਿਮਰਨ ਹੋ ਜਾਏ। ਪਿੰਡ 'ਚ ਗੁਰਦੁਆਰਾ 5ਵਾਂ ਹੁੰਦਾ ਤੇ ਉਤਸ਼ਾਹ ਦੇਖਣ ਵਾਲਾ ਹੁੰਦਾ। ਕੋਈ ਪੁੱਛੇ ਕੀ ਚੱਲ ਰਿਹਾ ਜੀ, ਕਾਰ ਸੇਵਾ ਚੱਲ ਰਹੀ ਹੈ ਜੀ, ਆਓ ਪਾਓ ਯੋਗਦਾਨ ਜੀ, ਕੀ ਹੋ ਰਿਹਾ ਜੀ? ਉਹ ਜੀ ਗੁਰੂ ਦੀ ਮਿਹਰ ਹੋਈ ਆ, ਗੁਰਦੁਆਰਾ ਬਣ ਰਿਹਾ। ਕਿੰਨਵਾਂ ਜੀ? ਉਹ ਜੀ 5ਵਾਂ ਜੀ, 5ਵਾਂ। ਸ਼ਰਮ ਮਾਨੋ ਬਾਬਾ ਕਿ ਕਹਿੰਦਾ ਫਿਰਦਾ ਮੈਂ ਗੁਰੂ ਗੋਬਿੰਦ ਸਿੰਘ ਦਾ ਤੇ ਗੁਰਦੁਆਰਾ ਤੇਰੇ ਪਿੰਡ 5ਵਾਂ ਪੈ ਰਿਹਾ, ਸ਼ਰਮ ਆਉਂਦੀ ਆ ਮਾੜੀ ਮੋਟੀ? ਗੁਰੂ ਦਾ ਸਥਾਨ ਹੈ ਇੱਕ ਐਸਾ ਬਣਾ, ਚੁੱਪ ਕਰਦੇ ਪਿਓ ਨੇ ਬਿਰਾਜਮਾਨ ਹੋਣਾ। ਪਰ ਯਾਰ ਜੇ 5-5 ਪਾਏਗਾ ਤਾਂ ਪੱਥਰਾਂ 'ਤੇ ਪੈਸਾ ਲਾ ਰਿਹਾ ਤੂੰ, ਪੱਥਰਾਂ 'ਤੇ।